बिस्मिल्लाहिर्रहमानिर्रहीम, अस्सलाम वालेकुम। ते की हाल चाल है? अल्लाह का शुक्र है कि असी सब वधिया। उम्मीद कर दिया कि तुसी भी वधिया होंगे। अज अलहमदुलिल्लाह अलहमदुलिल्लाह रमजान गुजर गया वा। अज हैगा ईद का दिन ते मैं बच्चियां दे कपड़े प्रेस करन दई हां। सुबह हैगा 5 बजे दा टाइम ते मैं बच्चियां नूं कपड़े जल्दी जल्दी इस्त्री करके दे रही हां, क्योंकि इन्हां ने जाना ईद दी नमाज अदा करन। ते आ अरशमान साहब दा सूट आ। अरशमान तेरी पेंट किथे आ? आ अरशमान दी पेंट आ ते अरशमान ने जल्दी जल्दी कपड़े पाने आ। वेखो जी, ते आ सुभान दे कपड़िया नूं भी इस्त्री मार ला। ओदा हुणी ते असीं छापरां चो कढे आ, तुहानूं पता, लै के आंदे सी, तुसीं मेरी वीडियो च देखे सीगे। ते हुण असीं इहनां नूं ना प्रेस कर दईए जिथे जिथे बल वा, क्योंकि बच्चियां ने जाना ईद अदा करन। आ देख जन्नत सुबह सुबह लग गई है फेणियां नूं, और भुख लगी सी कि मैं थोड़ी जिही दुध च पा के फेणियां दित्तियां, माशा अल्लाह खा ला। आ इहदा भई अज रोजा वा, क्योंकि अज असीं नहीं रखिया, अज सामे ने रोजा रखिया वा। जिन्हें जिन्हें रोजा रखिया कमेंट करके लाजमी दसियो, क्योंकि 29 रोजे बने आ। रात सानू 9 बजे पता चलिया कि सुबह ईद हैगी है। असीं तां सालन सुलन बना ले सी कि सुबह सैरी करनी है, ईद लगदा नहीं हैगी, लेकिन फिर पता चलिया 9 बजे के सुबह ईद आ। असीं कि अच्छा जी, असीं फिर दौड़े फेणियां लै के आए। फिर असीं जन्नत नूं दित्तियां। जन्नत दे बाल कटाउणे सीगे। जन्नत दे रात 11 बजे पार्लर चो बाल कटा के लै के आई। हले पढ़ सुभान। आ सुभान साडा नहा के आ गया। सुभान अंदर जाके कपड़े बदल, आला पेंट पा, आ शर्ट पा, अंदर चल मेरा पुत, चल कपड़े बदल जल्दी जल्दी, चल तू भी वाशरूम। आ देखो आ इस्त्री कीते सीगे। आ देखो चढ़ा लिए ना नहाने आ दे छाड़े, झाड़ झूड़ता ले आई सी, पर्दे पुर्दे भी पाले सी। ते मैं क्या हुण नहाने दे छाड़े रह गए सीगे, कल मशीन ला के धोते सी, हुण इन्हां भी चढ़ा लिए गलाफ। जन्नत अरशमान ने ना पर मैल नहीं लाई नहाने तो, ये तो डरदा ही बहुत है। कर दी ने जल्दी कर, शर्ट पाओ जल्दी जल्दी कर। अरश कहंदे ठंडा पानी है, कुछ नहीं हुंदा ठंडे पानी नाल, जरा तुहानूं सुरत आ जूगी। चल चल जल्दी कर अरशमान, ईद दा टाइम बहुत थोड़ा रह गया। चल मेरा पुत, हलो भी अरशमान भी हो गया हूं त्यार। अरशमान मैं लगानी है पुत तेरे बटन। बच्चों ईद पढ़न वास्ते तैयार कर रहे हैं, क्योंकि टाइम ईद का 7:45 बजे का। मैं कहनी हूं जल्दी जल्दी तैयार हो जाए, एक एक हूं सुभान भी तैयार हो गया, अरशमान भी तैयार। अरशमान दे सैंडल, हलो जी अरशमान दे सैंडल लेके आए हैं। हलो जी अरशमान साहब पाओ हूं पैर, अरशमान मिट्टी च नहीं लबेड़ने, ना ही मेरा पुत गंदे करने। अरशमान की चप्पल तो देखो कितनी प्यारी लगती है, सुभान। तुसी भी पाओ चप्पल। हलो जी हो गया साडा अरशमान तो रेडी हो गया। अरशमान कपड़े में पुत गंदे ना करी मेरा पुत, अच्छा तेरे तो पुते ही सिल्की रखना, मेरे बाल किने सिल्की। सुभान साहब भी तैयार हो गया। अब साड़ी जन्नत रह गई है, जन्नत के भी कपड़े निकाल के पेन आटे है। वही जन्नत साहब ईद के कपड़े पहने घर शाम, टाइम बहुत थोड़ा रह गया ईद का। अल अल फटाफट पा जाए। सुभान भी वाई मार, सारे बच्चे ईद पढ़न गए, मैं भी जल्दी जल्दी तैयार हो गई। आपा तो सिंपल जी तैयार होए हैं, ते हुण ओ वाह जी वाह, शिमान साहब आ गया ईद पढ़ के। ईद मुबारक, ईद मुबारक तुहानू भी, सारिया ने ईद मुबारक, ईद मुबारक मेरे पुत। अल्लाह ताला 1000 खुशियां देखनिया नसीब फरमावे, आमीन। ते चलो अल्लाह ताला तुहानू भी सारिया नू 1000 ईदां देखनिया नसीब फरमावे। मेरा साम भी आ गया, ईद मुबारक। अल्लाह ताला मेरे बच्चियां नू सेहत तंदरुस्त, ईद दियां खुशियां देखनिया नसीब फरमावे। चलो जी हुण असीं सेवियां दुध दे विच भिओ के रखियां वा फेणियां, ते हुण असीं फेणियां खाण लगे आ। ते आ जाओ तुसीं भी खा लो। ओए आ गया भी आ गया मेरा मेरा सारिया तो बड़ा बेटा सुभान साहब, ईद मुबारक। मेरे जिदा माशाल्लाह कद हो गया वा मेरा पुत, अल्लाह ताला 1000 खुशियां देखनिया नसीब फरमावे, आमीन। चलो आ जाओ फिर सेवियां खाइए। जन्नत आ मेरी चप्पल, आ मेरा सूट, आ मेरे झुमके ले सीगे, आ मेरे झुमके आ। ते मैं कैसी लगदी हां कमेंट करके लाजमी दसियो, अज मैं प्यारी लगदी हां।
ਤੇ ਆ ਮੈਂ ਇੱਕ ਰਿੰਗ ਲਈ ਸੀਗੀ ਤੇ ਹੋਰ ਮੈਂ ਚੂੜੀਆਂ ਵਗੈਰਾ ਪਾਉਣ ਦਾ ਮੈਨੂੰ ਬਿਲਕੁਲ ਸ਼ੌਕ ਨਹੀਂ ਹੈਗਾ। ਅੱਜ ਮਾਸ਼ਾਅੱਲਾ ਮਾਸ਼ਾਅੱਲਾ ਈਦ ਦਾ ਪਹਿਲਾ ਦਿਨ ਆ, 29 ਰੋਜ਼ੇ ਹੋਏ ਆ, 30 ਰੋਜ਼ੇ ਪੂਰੇ ਨਹੀਂ ਹੋਏ ਤੇ ਤੁਹਾਨੂੰ ਸਾਰਿਆਂ ਨੂੰ ਈਦ ਮੁਬਾਰਕ। ਤੇ ਅਸੀਂ ਵੀ ਹੁਣ ਸੇਵੀਆਂ ਖਾਣ ਲੱਗੇ ਅੱਜ ਤੇ। ਹਾਂਜੀ, ਔਰ ਜੰਨਤ ਮਾਰੀ ਨੀ ਦੇਖੀ? ਅੱਛਾ ਜੰਨਤ, ਇਹ ਦੇਖੇ ਅੱਜ ਵੀ ਤੁਸੀਂ ਲੜਾਈ ਕਰਨ ਦੇ। ਜੰਨਤ ਦੇਖੋ ਸਾਡੀ ਕਿੰਨੀ ਪਿਆਰੀ ਲੱਗਦੀ ਜੰਨਤ। ਓਏ ਓਏ, ਔਰ ਸਾਰੇ ਦੱਸਿਓ ਕਮੈਂਟ ਕਰਕੇ ਸਾਰਿਆਂ ਨੂੰ ਈਦ ਕਿੰਨੀ ਕਿੰਨੀ ਇਕੱਠੀ ਹੋਈ। ਅਸੀਂ ਤੇ ਅਜੇ ਜਾਣਾ ਸਾਰਿਆਂ ਦੇ ਘਰਾਂ ਚ ਈਦ ਦੇਣ, ਤੇ ਫਿਰ ਅਸੀਂ ਉਹ ਵੀ ਤੁਹਾਨੂੰ ਅੱਛਾ ਵੀਡੀਓ ਬਣਾ ਕੇ ਦਿਖਾਵਾਂਗੇ ਆਪਣਾ ਵਲੋਗ ਦੇ ਵਿੱਚ। ਅਸੀਂ ਬਣਾਉਣ ਲੱਗੇ ਹਾਂ ਹੁਣ ਕੀਮਾ, ਅਸੀਂ ਕੀਮਾ ਬਣਾਉਣ ਲੱਗੇ ਹਾਂ। ਕੀਮੇ ਦੇ ਵਿੱਚ ਥੋੜੇ ਜਿਹੇ ਮਟਰ ਪਏ ਸੀ ਘਰ ਹੀ, ਤੇ ਮੈਂ ਕਿਹਾ ਉਹ ਵੀ ਪਕਾ ਲਈਏ ਕਿਉਂਕਿ ਸੁਬਹਾ ਦੀਆਂ ਫੇਣੀਆਂ ਖਾਧੀਆਂ ਸੀ, ਹੁਣ ਬਹੁਤ ਜ਼ਿਆਦਾ ਭੁੱਖ ਲੱਗੀ ਆ, ਤੇ ਹੁਣ ਅਸੀਂ ਸਾਲਣ ਬਣਾ ਲਈਏ। ਹੁਣ ਆਪਾਂ ਸਾਲਣ ਧਰਦੇ ਹਾਂ। ਆਪਾਂ ਕੀਮਾ ਧਰਦਾ ਵਾ, ਇੰਨਾ ਕੁ ਬਸ ਪਾਣੀ ਹੈ ਜਿਹੜਾ, ਜਿਹਦੇ ਵਿੱਚ ਇੰਨੇ ਕੁ ਪਾਣੀ ਇਹਦੇ ਵਿੱਚ ਆਪਾਂ ਪਾ ਕੇ ਰੱਖਤਾ ਕਿਉਂਕਿ ਡਰਾਈ ਹੋ ਜਾਊਗਾ। ਤੇ ਉਹਨਾਂ ਚਿਕਰ ਆਪਾਂ ਪਿਆਜ਼ ਵਗੈਰਾ ਸਾਰਾ ਕੁਛ ਬਣਾ ਲਈਏ, ਲਾਲ ਟਮਾਟਰ, ਹਰੀਆਂ ਮਿਰਚਾਂ, ਅਦਰਕ, ਲਸਣ ਸਾਰਾ ਕੁਛ ਕੱਟ ਕੇ ਇਹਦੇ ਵਿੱਚ ਪਾਉਂਦੇ ਹਾਂ। ਮੈਨੂੰ ਲਾਲ ਟਮਾਟਰਾਂ ਨਾਲ ਮਸਾਲਾ ਬਣ ਜੂਗਾ ਨਾ, ਇਸ ਕਰਕੇ ਅਸੀਂ ਲਾਲ ਟਮਾਟਰ ਚਲੋ ਜੀ ਆ ਹੁਣ ਆਪਾਂ ਪਾ ਦਿੰਦੇ ਹਾਂ ਵਿੱਚ। ਦਹੀਂ ਵੀ ਮੰਗਾਉਂਦੇ ਹਾਂ, ਦੇਖਦੇ ਹਾਂ ਦਹੀਂ ਵਾਲੀ ਦੁਕਾਨ ਖੁੱਲੀ ਆ, ਤੇ ਫਿਰ ਮੈਂ ਕਿਹਾ ਦੇਖ ਕੇ ਆਉਂਦੇ ਹਾਂ ਦਹੀਂ ਵਾਲੀ ਦੁਕਾਨ ਖੁੱਲੀ ਆ, ਫਿਰ ਸਾਮੇ ਨੂੰ ਭੇਜਦੇ ਹਾਂ ਦਹੀਂ ਲੈਣ ਵਾਸਤੇ। ਥੋੜਾ ਜਿੰਨਾ ਦਹੀਂ ਪਾਇਆ ਹੋਊਗਾ ਨਾ ਤਾਂ ਫਿਰ ਜ਼ਾਇਕਾ ਅੱਛਾ ਹੋ ਜਾਂਦਾ। ਹਰੀਆਂ ਮਿਰਚਾਂ ਵੀ ਆਪਾਂ ਅੱਜ ਨਾ ਸਾਰਾ ਕੁਛ ਹੀ ਕੱਟ ਕੇ ਵਿੱਚ ਕੱਟ ਕੇ ਪਾ ਦਾਂਗੇ ਨਾ, ਕਿਉਂਕਿ ਪਾਣੀ ਦੇ ਵਿੱਚ ਹੀ ਉਹਨੇ ਗਲ ਗੁਲ ਜਾਣਾ। ਅੱਜ ਈਦ ਦਾ ਪਹਿਲਾ ਦਿਨ ਆ, 12 ਵਜੇ ਦਾ ਟਾਈਮ ਹੋ ਗਿਆ ਵਾ, ਤੇ ਫੇਮੀਆਂ ਖਾਧੀਆਂ ਹੋਈਆਂ ਸੀ, ਭੁੱਖ ਬਹੁਤ ਲੱਗ ਗਈ ਸੀ, ਤੇ ਇਸ ਲਈ ਮੈਂ ਕਿਹਾ ਚਲੋ ਕੀਮਾ ਪਕਾ ਲੈਂਦੇ ਹਾਂ। ਤੇ ਵਿੱਚ ਮਟਰ ਪਏ ਸੀਗੇ, ਥੋੜੇ ਜਿਹੇ ਮਟਰ ਪਾ ਲਾਂਗੇ, ਨਾਲ ਨਾਨ ਮੰਗਾ ਲਾਂਗੇ, ਤੇ ਫਿਰ ਖਾ ਲਾਂਗੇ, ਤੇ ਸ਼ਾਮ ਨੂੰ ਕੋਈ ਹੋਰ ਸਾਲਨ ਬਣਾ ਲਾਂਗੇ। ਆ ਹਰੀਆਂ ਮਿਰਚ ਅਸੀਂ ਹੁਣ ਲਾਲ ਮਿਰਚ, ਹਲਦੀ, ਕਾਲੀ ਮਿਰਚ, ਜੀਰਾ, ਸੁੱਕਾ ਧਨੀਆ ਸਾਰਾ ਕੁਛ ਪਾਉਂਦੇ ਹਾਂ, ਹੁਣ ਮਸਾਲੇ ਮਸੂਲੇ ਆ ਸੁੱਕਾ ਧਨੀਆ, ਆ ਲਾਲ ਮਿਰਚ, ਆ ਨਮਕ, ਹਲਦੀ ਥੋੜਾ ਜਿੰਨਾ ਮੈਂ ਕਿਹਾ ਹਿਲਾ ਦਿੰਦੇ ਹਾਂ। ਕਾਲੀ ਮਿਰਚ ਹਜੇ ਪਾਈ ਨੀ, ਉਹ ਪੀਸਣ ਵਾਲੀ ਸੀਗੀ, ਉਹਨੂੰ ਮੈਂ ਨਾ ਪੀਸ ਕੇ ਲਿਆਉਂਦੀ ਹਾਂ, ਫੇਰ ਪਾਉਂਦੇ ਹਾਂ। ਤੇ ਆਪਾਂ ਮਟਰ ਵੀ ਪਾ ਦਈਏ ਵਿੱਚ, ਕਿਉਂਕਿ ਮਟਰ ਆ ਫਰੀਜ਼ ਕੀਤੇ ਹੋਏ ਆ ਨਾ, ਫਰੀਜ਼ ਕੀਤੇ ਹੋਏ ਨਾ, ਮੈਂ ਕਿਹਾ ਪਤਾ ਨੀ ਗਲਣ ਵੀ ਕਿ ਨਾ, ਲੇਕਿਨ ਇਹਦੇ ਵਿੱਚ ਹੀ ਕੀਮੇ ਦੇ ਗਲ ਜਾਣਗੇ। ਕੁਛ ਲੋਕ ਏਦਾਂ ਨੀ ਪਕਾਉਂਦੇ, ਮਸਾਲਾ ਭੁੰਨੇ ਪਕਾਉਂਦੇ ਆ, ਲੇਕਿਨ ਅਸੀਂ ਸਾਰਾ ਕੁਛ ਹੀ ਲਾਲ ਟਮਾਟਰ, ਅਦਰਕ, ਲਸਣ, ਹਰੀਆਂ ਮਿਰਚਾਂ, ਮਿਰਚ ਮੁਰਚ ਸਾਰਾ ਕੁਛ ਕੀਮੇ ਚ ਪਾਤਾ। ਥੋੜਾ ਜਿੰਨਾ ਪਾਣੀ ਪਾਤਾ ਵਾ, ਪਾਣੀ ਚ ਗਲ ਜੂਗਾ, ਕਿਉਂਕਿ ਮਸ਼ੀਨ ਦਾ ਨੀ ਇਹ, ਹੱਥ ਦਾ ਕੀਮਾ ਵਾ, ਫਿਰ ਥੋੜਾ ਜਿਹਾ ਟਾਈਮ ਲੱਗੂਗਾ। ਨਾ ਚਿਕਰ ਇੱਥੋਂ ਖਲਾਰਾ ਖਲੂਰਾ ਚੁੱਕੀਏ, ਆਪਾਂ ਬੱਕਰੇ ਨੂੰ ਪਾ ਦਿੰਦੇ ਆ। ਸਾਡੀ ਕੋਈ ਵੀ ਚੀਜ਼ ਵੇਸਟ ਨਹੀਂ ਹੁੰਦੀ, ਛਿਲਕੇ ਵੀ ਵੇਸਟ ਨਹੀਂ ਹੁੰਦੇ। ਹਾਂਜੀ ਥੋੜੇ ਪੱਠੇ ਵੀ ਪਾ ਦਈਏ। ਆ ਲਓ ਜੀ ਖਾਓ, ਵੈਪਰ ਕਿੱਥੇ ਆ, ਇੱਥੇ ਥੋੜੀ ਆ, ਥੋੜਾ ਬਰਤਨ ਵੀ ਧੋ ਲਾ, ਈ ਤੇ ਦਿਨ ਵੀ ਨੀ ਕੰਮ ਮੁੱਕਦੇ, ਸਾਰਾ ਦਿਨ ਜ਼ਿੰਦਗੀ ਆ। ਤੇ ਜਿਨ੍ਹਾਂ ਦੀਆਂ ਅੰਮੀਆਂ ਹੈਗੀਆਂ ਵਾ, ਉਹ ਸਾਰਾ ਹੀ ਕੰਮ ਕਰਦੀਆਂ ਹੋਣਗੀਆਂ, ਉਹਨਾਂ ਦੀਆਂ ਬੱਚੀਆਂ ਫਿਰਨ ਤੁਰਨ ਗਈਆਂ ਹੋਣਗੀਆਂ, ਮਾਵਾਂ ਕੰਮ ਕਰਦੀਆਂ। ਸਾਡੀ ਵੀ ਅੰਮੀ ਇੱਦਾਂ ਹੀ ਕਰਦੀ ਹੁੰਦੀ ਸੀ, ਅਸੀਂ ਸਹੇਲੀਆਂ ਦੇ ਘਰਾਂ ਚ ਜਾਈ ਜਾਣਾ ਤੇ ਸਾਡੀ ਅੰਮੀ ਨੇ ਸਾਰਾ ਕੰਮ ਕਰਨਾ, ਤੇ ਹੁਣ ਅਸੀਂ ਖੁਦ ਕਰਦੇ ਹਾਂ। ਇਸ ਲਈ ਤਾਂ ਕਹਿੰਦੇ ਮਾਂ ਬਾਪ ਦੀ ਕਦਰ ਕਰਨੀ ਚਾਹੀਦੀ ਆ। ਮਾਂ ਬਾਪ ਦਾ ਇੱਕ ਦਿਨ ਦਾ ਆਪਾਂ ਦੇਣ ਨਹੀਂ ਦੇ ਸਕਦੇ, ਤੇ ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਪਾਲਿਆ, ਜਿੰਨੀ ਐਸ਼ੋ ਆਰਾਮ ਦਿੱਤੀ ਆ, ਕੋਈ ਵੀ ਦੇ ਨਹੀਂ ਨਾ ਸਕਦਾ। ਰੱਬ ਦਾ ਕਿੱਥੇ ਆ,
ਸਾਡਾ ਸਾਲਨ ਤਿਆਰ ਹੋ ਗਿਆ ਵਾ ਤੇ ਹੁਣ ਅਸੀਂ ਕੋਲੀਆਂ ਚ ਪਾਉਂਦੇ ਆ। ਹੁਣ ਅਸੀਂ ਕੋਲੀਆਂ ਚ ਪਾ ਲਿਆ ਵਾ, ਹੁਣ ਅਸੀਂ ਅੰਦਰ ਜਾ ਕੇ ਰੋਟੀ ਖਾਂਦੇ ਆ। ਆ ਮੇਰਾ ਸਾਲਨ ਆ, ਮੈਂ ਤਰੀ ਜ਼ਿਆਦਾ ਖਾਂਦੀ ਆ, ਬੱਚੇ ਘੱਟ ਖਾਂਦੇ ਆ, ਤੇ ਮੈਂ ਆਪਣੀ ਕੋਲੀ ਚ ਤਰੀ ਪਾ ਲਈ ਆ। ਤੇ ਹੁਣ ਚਲੋ ਅਰਸ਼ਮਾਨ ਦੇਖੋ ਮੇਰਾ ਹੀਰੋ, ਵਾਹ ਜੀ ਵਾਹ, ਕਿੰਨਾ ਪਿਆਰਾ ਲੱਗਣ ਦਿਆ। ਚੱਲ ਅਰਸ਼ਮਾਨ ਆ, ਰੱਖ ਆ ਖੀਰੇ ਵੀ, ਚੱਲ ਅੰਦਰ ਲੈ ਕੇ ਚੱਲ, ਆ ਜਾ ਆ ਜਾ ਅੰਦਰ। ਉਹ ਜੱਗ ਚ ਪਾਣੀ ਚੁੱਕ ਲੈ ਕੇ, ਹਾਟ ਪਾਟ ਚ ਨਾਣ ਪਏ, ਉਹ ਵੀ ਚੁੱਕ ਲਿਆ ਅੰਦਰ ਆ। ਹਾਰਟ ਪਾਰਟ ਚੁੱਕ ਲਿਆ। ਇਹ ਸੀ ਸਾਡੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਅੱਛੀ ਲੱਗੀ ਹੋਗੀ, ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਅੱਲਾ ਹਾਫਿਜ਼, ਈਦ ਮੁਬਾਰਕ।